फट गई। हाँ जी सत श्री अकाल, की हाल चाल, ठीक ठाक सारे। पिछले ब्लॉग चीज तुम देखा कि अपने को डोर पहुंच गई जी, रखड़ी पहुंच गई आस्ट्रेलिया। तो अज जा रहे हैं बीच से गुड्डियां पतंगा उड़ाने वास्ते। वेलकम बैक टू एंड सो बार का मौसम अज परफेक्ट होया जी, हवा भी काफ़ी वधिया चल रही है। सो अज आप चल रहे हैं जी बीच से पतंगा उड़ाने वास्ते। तो नाले अज डोर देखते हैं किदां दी व्यवस्था। यह हैगी है जी 5 रील 16 तार। तो ताड़ी सारे डिमांड ही कि आस्ट्रेलिया भी काइट ब्लॉग बनाओ। सो फाइनली अच्छ असी काइट ब्लॉग बना चले हैं। तो हम ताड़ी ड्यूटी है कि ब्लॉग में लाइक करो, शेयर करो, तो चैनल में सबसक्राइब कर लो। फटाफट जाके होर भी काइट ब्लॉग आएंगे, लोहड़ी से भी ब्लॉग आऊगा। सो चलो हम चलते हैं बिना किसी देरी तो। टाइम 3 बज गया तो मैं सोच रहा कि ड्रोन भी ना लैके जाया जाए, चार्ज हो गया हो तो एक ड्रोन व्यू भी देवे। सो ये जी आर सी कंट्रोलर इन अड्डे रख लें। फिर मैं हूँ पतंगा छांट रहा वा कि अज आप लैके जानिया वा बीच से, तो उड़ावे आप लिमिटेड लैके जावे ताकि हवा के खराब ना हो, ताकि अपनी लोहड़ी वास्ते बचे रहने। सो आप 3 पतंगा आ लैके चलने, एक आ वा आ सारिया। तो हम गुड्डे देखते हैं, अंबरसर वाले इन्हों पतंगा कहें, तो इन्हों गुड्डे। वैसे बाकी जगह सारे पतंगा ही कहें, उन्होंने तुक्कल कहें, पर अंबरसर च आ गुड्डे आ जिहड़ी छोटियां होंदियां वा वह गुड्डियां। तो ये गुड्डे यार डिजाइन मेरा दिल ही नहीं कर रहा इन्होंने डोन में, इन्ने सोहने सोहने डिजाइन आ। ये आप लेके चलते हैं, एक आ लिमिटेड तार लैके चलने, क्योंकि यार बीज तो हवा बहुत ज़्यादा होनी है, सो खराब ना होने। सो उन्हें लैके चले जिन्ने क उड़ा लिए जी। एक आ देखो यार डिजाइन इश्क, ते एक आ ये बस ठीक है, चलो इन्हें रख दिए। गाइस हम आ गए जी आप थले पार्किंग च, तो डोर तो पतंगा रख दे आप गड्डी च। फिर नाल आप टेप भी कैरी करेंगे, क्योंकि यार बीज से हवा बहुत ज़्यादा होनी है, तो फट भी सकदियां ने। आप इधर रख दे गुड्डे, इधर रखना पैना डन। यार टेपा आप घर भुल गए ही, सो ये तो बहुत जरूरी आ, ये तो चीरिया तो बचाऊगी तो गुड्डिया ने जोड़ूगी। चलो तो अज मजा आऊगा ब्लॉग च, तो तीन ब्लॉग में लास्ट तक जरूर देखियो, लाइक कमेंट शेयर जरूर करियो। तो बस हम निकल चुके हैं, धुप भी है, कड़ाकी निकली हुई है, बेस्ट वैदर। तो गाइस बीच से आप पहुंच चुके हैं, तो अज मौसम इन्ना क ज़्यादा वधिया, हवा ही बहुत तेज आ। देखियो ये थोड़िया वड्डिया काइट्स ने, सो इतें उड़ावे यार, हवा बहुत तेज आ, मैं तो लगता फट ही जानी सारिया पतंगा। तो जो अपने को डेढ़ तब गुड्डे आ देखते हैं, आवाज़ तुम्हें पता लग ही आऊगा कि हवा कि ज़्यादा तेज आ। चलो जी
ਜੇ ਇੱਥੇ ਨਾ ਗੱਲ ਬਣੀ ਤੇ ਫਿਰ ਆਪਾਂ ਕਿਸੇ ਹੋਰ ਜਗ੍ਹਾ ਚੱਲਾਂਗੇ। ਚੱਲੋ ਚੱਕਰ ਇਹ ਆ ਕਿ ਇਹ ਰਸ਼ ਹੀ ਬਹੁਤ ਆ, ਰਸ਼ ਕਾਫੀ ਆ ਤੇ ਰਸ਼ ਦੇ ਵਿੱਚ ਮੇਰੇ ਹਿਸਾਬ ਨਾਲ ਥੋੜਾ ਜਿਹਾ ਉਹ ਹੋ ਜਾਣਾ, ਬਾਕੀ ਦੇਖਦੇ ਆ। ਗਾਈਜ਼ ਇੱਥੇ ਹਵਾ ਇੰਨੀ ਜ਼ਿਆਦਾ ਵਾ ਉਹ ਦੇਖਿਓ, ਜਿਹੜਾ ਫੇਵਰੇਟ ਗੁੱਡਾ ਸੀ ਉਹ ਤਾਂ ਸਾਰਾ ਫਟ ਗਿਆ, ਹਵਾ ਇੰਨੀ ਜ਼ਿਆਦਾ ਤੇਜ਼ ਆ। ਜਿਹੜਾ ਸਾਡਾ ਸਭ ਤੋਂ ਫੇਵਰੇਟ ਗੁੱਡਾ ਸੀ, ਪਤਾ ਕਿੰਨਾ ਦੁੱਖ ਲੱਗਦਾ ਇੱਦਾਂ ਸਿੱਟਦੇ ਸੀ ਇਹਨੂੰ, ਕੀ ਕਰ ਸਕਦੇ ਯਾਰ ਮੇਰੇ ਹੱਥੋਂ ਛੁੱਟ ਗਿਆ। ਹਵਾ ਚੱਲ ਰਹੀ ਹੈ ਜੀ 27 ਕਿਲੋਮੀਟਰ ਪਰ ਆਰ ਦੇ ਹਿਸਾਬ ਨਾਲ, ਇੱਕ ਗੁੱਡਾ ਦਾ ਹੱਥੋਂ ਛੁੱਟ ਕੇ ਇੰਨੀ ਜ਼ਿਆਦਾ ਤੇਜ਼ ਹਵਾ ਸੀ ਯਾਰ, ਫਟ ਗਿਆ ਸਾਰਾ। ਹੁਣ ਇੱਥੇ ਤਾਂ ਆਪਾਂ ਪਤੰਗਬਾਜ਼ੀ ਬਿਲਕੁਲ ਨਹੀਂ ਕਰ ਸਕਦੇ ਕਿਉਂਕਿ ਇੱਥੇ ਕਾਫੀ ਲੋਕ ਵੀ ਹੈਗੇ, ਤੁਸੀਂ ਦੇਖ ਸਕਦੇ ਯਾਰ। ਸੋ ਤਾਂ ਕਰਕੇ ਹੁਣ ਆਪਾਂ ਚੱਲੇ ਜੀ ਕਿਸੇ ਇਹੋ ਜਿਹੀ ਜਗ੍ਹਾ ਜਿੱਥੇ ਥੋੜ੍ਹਾ ਖਾਲੀ ਏਰੀਆ ਹੋਵੇ ਤਾਂ ਕਿ ਉੱਥੇ ਜਾ ਕੇ ਆਪਾਂ ਪਤੰਗਬਾਜ਼ੀ ਕਰ ਸਕੀਏ। ਦੂਸਰੀ ਲੋਕੇਸ਼ਨ 'ਤੇ ਆਏ ਹਾਂ ਅਤੇ ਇੱਥੇ ਥੋੜ੍ਹੀ ਹਵਾ ਘੱਟ ਆ ਅਤੇ ਹੁਣ ਇੱਥੇ ਟਰਾਈ ਕਰਦੇ ਹਾਂ ਉਡਾਉਣ ਦੀ। ਪਰ ਇਸ ਵਾਰੀ ਜਿਹੜੇ ਤਲਾਵਾਂ ਵਾ ਕੰਨੇ ਆਪਾਂ ਇੱਥੇ ਪਾ ਕੇ ਫਿਰ ਉਡਾਵਾਂਗੇ। ਚਲੋ ਜੀ, ਹੁਣ ਆਪਾਂ ਜਿਹੜੀਆਂ ਤਲਾਵਾਂ ਵਾ ਉਹ ਇੱਥੇ ਪਾ ਕੇ ਲੈ ਕੇ ਚੱਲਾਂਗੇ ਕਿਉਂਕਿ ਮੈਂ ਹੁਣ ਨਹੀਂ ਚਾਹੁੰਦਾ ਕਿ ਦੁਬਾਰਾ ਮੇਰੇ ਹੱਥੋਂ ਛੁੱਟ ਜੇ ਅਤੇ ਸਾਰਾ ਫਟ ਜੇ। ਦੇਖਿਆ ਮੇਰੀ ਕੋਈ ਗਲਤੀ ਨਹੀਂ ਹੈ, ਲਾਤੀ ਨਜ਼ਰ ਸਾਡੇ ਸੋਹਣੇ ਸੋਹਣੇ ਗੁੱਡਿਆਂ ਨੂੰ ਲਾਤੀ ਨਜ਼ਰ ਤੁਸੀਂ, ਆਹ ਦੇਖਿਓ ਯਾਰ। ਤੁਹਾਨੂੰ ਲੱਗਦਾ ਹੋਊਗਾ ਕਿ ਜਾਣ ਬੁੱਝ ਕੇ ਕਰਨ ਦੇ ਆ ਪਰ ਏਦਾਂ ਕੁਛ ਨਹੀਂ ਆ। ਹੁਣ ਤੱਕ ਦੋ ਗੁੱਡੇ ਪਾੜ ਲਏ ਆਪਾਂ, ਪਤਾ ਨਹੀਂ ਕੀ ਹੋ ਰਿਹਾ ਯਾਰ ਸਾਡੇ ਨਾਲ। ਹੁਣ ਇਹਨੂੰ ਮੈਂ ਤਲਾਵਾਂ ਪਾਉਂਦਾ ਵਾ, ਬੜਾ ਧੱਕਾ ਹੋ ਰਿਹਾ ਯਾਰ ਸਾਡੇ ਨਾਲ ਤਾਂ। ਹੁਣ ਇਹਨੂੰ ਇੱਥੇ ਤਲਾਵਾਂ ਪਾਉਂਦੇ ਹਾਂ ਅਤੇ ਅੱਗੇ ਹੀ ਦੇਖ ਰਹੇ ਕਿ ਇੱਕ ਬੀਚ ਕਾਈਡ ਜਿਹੜੀ ਹੁੰਦੀ ਆ ਉਹ ਕਲੋਥ ਵਾਲੀ ਕਾਈਡ ਆਰਡਰ ਸੀ ਪਿੱਛੇ, ਸੋ ਇੱਥੋਂ ਹੁਣ ਆਪਾਂ ਜਾਵਾਂਗੇ। ਇੱਥੇ ਥੋੜ੍ਹੀ ਹਵਾ ਘੱਟ ਆ, ਹਵਾ ਤਾਂ ਵੈਸੇ ਤੇਜ਼ ਹੀ ਆ ਪਰ ਸਟਿਲ ਟਰਾਈ ਕਰਦੇ ਹਾਂ। ਆਈ ਥਿੰਕ ਇਹ ਏਰੀਆ ਵਧੀਆ ਆ ਮੇਰੇ ਹਿਸਾਬ ਨਾਲ ਵੀਰੇ, ਇਹਨਾਂ ਸਟੋਪ ਹੋ ਰਹੀ ਆ ਦਰੱਖਤਾਂ ਨਾਲ। ਜੇ ਇੱਥੇ ਨਾ ਹੋਏ ਫਿਰ ਇੱਕ ਪਿੱਛੇ ਹੋਰ ਲੋਕੇਸ਼ਨ ਹੈਗੀ ਉੱਥੇ ਜਾਵਾਂਗੇ। ਤਾਂ ਚਲੋ ਜੀ, ਚਲੋ ਜੀ ਤਲਾਵਾਂ ਤਾਂ ਪਾ ਲਈਆਂ ਹੋਈਆਂ ਵਾ, ਹੁਣ ਉਡਾਉਂਦੇ ਹਾਂ ਆਸਟ੍ਰੇਲੀਆ ਦੇ ਵਿੱਚ ਪਹਿਲੀ ਕਾਈਟ ਪਤੰਗ ਗੁੱਡਾ ਜੋ ਮਰਜ਼ੀ ਕਹਿ ਲਓ। ਹੁਣ ਮਾਰਦੇ ਜੀ ਗੰਢ, ਡੋਰ ਮੈਨੂੰ ਥੋੜ੍ਹੀ ਜਿਹੀ ਖਰਾਬ ਲੱਗ ਰਹੀ ਆ ਕਿਉਂਕਿ ਆਹ ਦੇਖਿਓ ਕੜਿੱਕ ਲੱਗ ਰਹੇ ਇਹਨੂੰ, ਆਹ ਦੇਖਿਓ ਅਗਲੀ ਸਾਈਡ ਉੱਥੇ ਜਾ ਕੇ ਇਹਨੂੰ ਉਡਾਉਂਦੇ ਹਾਂ ਅਤੇ ਹਵਾ ਪਿਛਲੀ ਲੋਕੇਸ਼ਨ ਨਾਲ ਥੋੜ੍ਹੀ ਘੱਟ ਆ। ਚਲੋ ਟਰਾਈ ਕਰਦੇ ਹਾਂ, ਬਸ ਇਹ ਕਿ ਇਹ ਨਾ ਫੜ ਜੇ, ਅੱਗੇ ਦੋ ਗੁੱਡੇ ਫੜ ਗਏ ਯਾਰ, ਇੰਨੇ ਵਧੀਆ ਡਿਜ਼ਾਇਨ ਸੀ ਨਾ, ਆਹ ਦੇਖੋ। ਚਲੋ ਗਾਇਸ ਹੁਣ ਡੋਨੇ ਜੀ ਆਪਾਂ ਆਸਟ੍ਰੇਲੀਆ ਦੇ ਵਿੱਚ ਪਹਿਲਾ ਗੁੱਡਾ, ਓ ਕ੍ਰੈਸ਼ ਯਾਰ ਆਸਟ੍ਰੇਲੀਆ ਦੇ ਵਿੱਚ ਗੁੱਡੇ ਉੱਡਦੇ ਕਿੰਨੇ ਵਧੀਆ ਲੱਗਦੇ। ਓਹ ਹਵਾ ਬਹੁਤ ਜ਼ਿਆਦਾ ਤੇਜ਼ ਆ, ਉਹ ਮਿੰਟ 'ਚ ਹੀ ਉੱਧਰ ਲੱਗ ਗਿਆ ਗੁੱਡਾ ਯਾਰ। ਪੇਚੇ ਲਾਈਏ, ਪੇਚੇ ਵੀ ਲਾਉਂਦੇ ਆ, ਉਹ ਦੇਖਿਓ ਯਾਰ ਕਿੱਡਾ ਸੋਹਣਾ ਲੱਗ ਰਿਹਾ ਗੁੱਡਾ ਉੱਡਦਾ।
ਤੇ ਵੀਰੇ ਹੁਣੀ ਅੜਾ ਰਹੇ ਆ ਹਵਾ ਬਹੁਤ ਹੀ ਜ਼ਿਆਦਾ ਤੇਜ਼ ਆ ਕੰਟਰੋਲ ਨਹੀਂ ਹੋ ਰਿਹਾ ਆ ਦੇਖਿਆ ਦੇਖਿਆ ਚੱਕੜੀ ਵਾਲੇ ਵੇਖਿਓ ਵੇਖਿਓ ਆ ਵੇਖਿਓ ਵਧਾ ਇੱਕ ਮਿੰਟ ਵਧਾਈਏ ਕਿਰਵੀ ਤੱਕ ਲਾਈਏ ਲਾਉਣਾ ਕਿੰਨੇ ਬਾਅਦ ਆ ਵੇਖਿਓ ਵੇਖਿਓ ਇਹਦੇ ਵਾਲੇ ਵੇਖਿਓ ਆ ਦੇਖ ਰਹੇ ਹੋ ਉਹ ਦੇਖਿਓ ਕਿੰਨਾ ਵੱਧ ਗਿਆ ਆ ਵੇਖੋ ਡੋਰ ਕਿੱਦਾਂ ਜਾਂਦੀ ਗਾਈਸ ਇੱਥੇ ਪਤੰਗ ਡੋਣ ਦਾ ਇੰਨਾ ਜ਼ਿਆਦਾ ਮਜ਼ਾ ਆ ਰਿਹਾ ਨਾ ਹਵਾ ਦੇਖਿਓ ਕਿੰਨੀ ਤੇਜ਼ ਆ ਤੇ ਗੁੱਡੇ ਇੰਨੇ ਵਧੀਆ ਵਣਾ ਆ ਦੇਖ ਲਓ ਖਰਾਬ ਬਿਲਕੁਲ ਨਹੀਂ ਕਰ ਰਹੇ ਤੇ ਹੁਣ ਆਪਾਂ ਇੱਕ ਵਾਰੀ ਕਰਨਾ ਸੀ ਕਨਫਰਮ ਕਿ ਇੱਥੇ ਉਡਾ ਸਕਦੇ ਕਿ ਨਹੀਂ ਉਡਾ ਸਕਦੇ ਸੋ ਇੱਥੇ ਹਵਾ ਵਧੀਆ ਵਾ ਹੁਣ ਆਪਾਂ ਚੱਲਦੇ ਵਾਪਸ ਫਿੰਗਰਸ 'ਤੇ ਟੇਪ ਟੂਪ ਲਾ ਕੇ ਆਉਂਦੇ ਹਾਂ ਅਤੇ ਫਿਰ ਦੁਬਾਰਾ ਆਉਂਦੇ ਹਾਂ ਓ ਹਵਾ ਦੇਖਿਓ ਸਿੱਧਾ ਜਾ ਕੇ ਥੋੜ ਵਿੱਚ ਵੱਜ ਗਿਆ ਇੰਨੀ ਕੁ ਤੇਜ਼ ਹਵਾ ਵਣਾ ਦੇਖਿਓ ਵੱਧਦਾ ਕਿੰਨੀ ਛੇਤੀ ਦੇਖਿਓ ਵੱਧ ਰਹੀ ਗਿਆ ਮੈਨੂੰ ਬਸ ਡਰ ਆ ਕਿ ਚੀਰਣ ਆ ਜਾਵੇ ਬਸ ਉਂਗਲ 'ਤੇ ਸੋ ਆਪਾਂ ਟੇਪ ਇੱਕ ਵਾਰ ਲਪੇਟ ਲਈਏ ਅਤੇ ਫਿਰ ਡੋਂਗੇ ਹਾਂ ਇਹਨੂੰ ਅਤੇ ਗਾਇਸ ਹੁਣ ਆਪਾਂ ਚੱਲੇ ਜੀ ਵਾਪਸ ਆਪਣੀ ਗੱਡੀ ਕੋਲ ਅਤੇ ਪਤੰਗਾਂ ਨੂੰ ਅਤੇ ਦੂਜੇ ਗੁੱਡੇ ਨੂੰ ਤਲਾਵਾਂ ਪਾ ਕੇ ਲਿਆਉਂਦੇ ਹਾਂ ਇਹ ਤਾਂ ਥੋੜ੍ਹਾ ਫਟ ਗਿਆ ਹੋਇਆ ਆ ਦੇਖਿਓ ਕਾਫੀ ਮਜ਼ਾ ਆ ਰਿਹਾ ਯਾਰ ਇੱਥੇ ਆਸਟ੍ਰੇਲੀਆ ਦੇ ਵਿੱਚ ਵੀ ਪਤੰਗਬਾਜ਼ੀ ਕਰਨ ਦਾ ਅਤੇ ਪਿੱਚ ਵੀ ਲਾਵਾਂਗੇ ਅਤੇ ਇੱਧਰ ਪਈਆਂ ਹੋਈਆਂ ਬੀਚ ਵਾਲੀਆਂ ਕਾਈਟਸ ਉਹ ਦੇਖੋ ਆਹ ਗੁੱਡੇ ਤਲਾਵਾਂ ਪਾ ਲਈਆਂ ਹੋਈਆਂ ਵਾ ਸੋ ਇੱਕ ਸਾਈਡ ਤੋਂ ਆਪਾਂ ਇਹਨੂੰ ਉਡਾਵਾਂਗੇ ਅਤੇ ਇੱਕ ਸਾਈਡ ਤੋਂ ਮੈਂ ਉਡਾਊਂਗਾ ਪਤੰਗ ਤੁੱਕਲ ਹੁਣ ਇਹਨੂੰ ਤਲਾਵਾਂ ਪਾਉਂਦੇ ਹਾਂ ਆਪਾਂ ਅੱਜ ਲਿਮਿਟਡ ਹੀ ਗੁੱਡੀਆਂ ਲੈ ਕੇ ਆਏ ਸੀ ਬਾਕੀ ਆਪਾਂ ਟਰਾਈ ਕਰੀਏ ਪਹਿਲੀ ਵਾਰੀ ਬਾਕੀ ਆਪਾਂ ਫਿਰ ਕਿਸੇ ਦਿਨ ਆਵਾਂਗੇ ਜਿੱਦਣ ਥੋੜ੍ਹੀ ਹਵਾ ਘੱਟ ਹੋ ਗਈ ਯਾਰ ਕਿਉਂਕਿ ਅੱਜ ਆਪਾਂ ਦੇਖ ਲਿਆ ਹਵਾ ਬਹੁਤ ਜ਼ਿਆਦਾ ਤੇਜ਼ ਆ ਇਹ ਤਾਂ ਖਰਾਬ ਕਰਨ ਵਾਲਾ ਕੰਮ ਆ ਵੇਸਟ ਕਰਨ ਵਾਲਾ ਕੰਮ ਆ ਸੋ ਅੱਜ ਆਪਾਂ ਬਸ ਟਰਾਈ ਕਰ ਰਹੇ ਹਾਂ ਫਿਰ ਲੋਹੜੀ 'ਤੇ ਆਵਾਂਗੇ ਅਤੇ ਜਿੱਦਣ ਥੋੜ੍ਹੀ ਹਵਾ ਦੇਖਿਆ ਜਿੱਦਣ ਥੋੜ੍ਹੀ ਹਵਾ ਘੱਟ ਹੋਊਗੀ ਉੱਦਣ ਵੀ ਆਵਾਂਗੇ ਇੱਥੇ ਵੀ ਟੇਬਲ ਆ ਦੀ ਆਪਾਂ ਲੱਗੀ ਹੋਈ ਆ ਦੇਖੋ ਤਲਾਮਾ ਪੈ ਰਹੀ ਹੈ ਆਹ ਪਤੰਗ ਸੋਹਣੀ ਹੈ ਆਹ ਘੈਂਟ ਹੈ ਯਾਰ ਕਲਰ ਦਾ ਪਿੰਕ ਅਤੇ ਬਲੈਕ ਦਾ ਮੈਚਅਪ ਵੀ ਬਹੁਤ ਹੈ ਨਾ ਕਿਤੇ ਵਾਜੀ ਨਾ ਜਾਵੇ ਆਪਾਂ ਥੋੜ੍ਹੀ ਕਰ ਲਈ ਆਪਣੀ ਫਿੰਗਰਸ ਦੀ ਸੇਫਟੀ ਸੋ ਆਪਾਂ ਟੇਪ ਵੀ ਲਿਆਂਦੀ ਹੋਈ ਆ ਸੋ ਇਹਦੇ ਕਰਕੇ ਚੀਰੇ ਨਹੀਂ ਆਉਣਗੇ ਹਵਾ ਬਹੁਤ ਜ਼ਿਆਦਾ ਤੇਜ਼ ਆ ਗਾਈਜ਼ ਸੋ ਤਾਂ ਕਰਕੇ ਸੇਫਟੀ ਫਸਟ ਇਹ ਨਾਲ ਚੀਰੇ ਨਹੀਂ ਆਉਣਗੇ ਚਲੋ ਜੀ ਯਾਰ ਹੁਣੀ ਤਾਂ ਰੈਡੀ ਆ ਅਤੇ ਚੱਲਦੇ ਹੁਣ ਆਪਾਂ ਪਹਿਲਾਂ ਪਤੰਗ ਉਡਾਉਂਦੇ ਹਾਂ ਅਤੇ ਫਿਰ ਆਪਸ 'ਚ ਪੇਚੇ ਲਾਉਂਦੇ ਹਾਂ ਨਾਲ ਆਪਾਂ ਟੇਪ ਵੀ ਰੱਖ ਲਈਏ ਬਾਕੀ ਹੋਰ ਪਤੰਗਾਂ ਹੈਗੀਆਂ ਵਾ ਪਹਿਲਾਂ ਆਪਾਂ ਆਹ ਉਡਾਈਏ ਕਿਉਂਕਿ ਹਵਾ ਬਹੁਤ ਜ਼ਿਆਦਾ ਤੇਜ਼ ਆ ਅਤੇ ਇਹ ਉੱਡ ਜਾਂਦੀਆਂ ਯਾਰ ਹੱਥੋਂ ਨਿਕਲ ਜਾਂਦੀਆਂ ਵਾ ਓਹੋ ਤੂੰ ਕਿੱਧਰ ਲੈ ਜਾਂਦੀ ਆ ਤੇਰੀ ਤਾਂ ਬਹੁਤ ਲੋੜ ਆ ਵੀਰੇ ਹੁਣੀ ਵੀ ਇੱਧਰ ਟੇਪ ਲਾ ਰਹੇ ਆ ਸਹੀ ਹੈ ਨਾ ਗੁੱਡ ਤੁਣਕਾ ਮਾਰੋ ਤੁਣਕਾ ਤੁਣਕਾ ਜ਼ੋਰ ਦੀ ਹਾਂ ਵੱਧ ਗਿਆ ਵੱਧ ਗਿਆ ਵੱਧ ਗਿਆ ਗੁੱਡਾ ਟੁੱਟ ਗਿਆ ਸਾਡਾ ਯਾਰ ਹਵਾ ਇੰਨੀ ਕੁ ਜ਼ਿਆਦਾ ਵਣਾ ਕੀ ਦੱਸੀਏ ਹੁਣ ਤੇ ਬੜਾ ਹੀ ਜ਼ਿਆਦਾ ਮਜ਼ਾ ਆ ਰਿਹਾ ਵਾ ਇੱਕ ਗੁੱਡਾ ਇੱਦਾਂ ਮੇਰੇ ਹੱਥੋਂ ਛੁੱਟਿਆ ਉਹ ਫੜ ਗਿਆ ਅਤੇ ਇੱਕ ਮੈਂ ਉੱਥੇ ਤਲਾਵਾਂ ਪੋ ਲੱਗਾ ਪੈਰ 'ਚ ਹੀ ਐਕਸਾਈਟਮੈਂਟ ਚੱਕਰ 'ਚ ਇੱਕ ਉਹ ਪਾੜ ਲਿਆ ਇੱਕ ਵਧਾਇਆ ਹਵਾ ਕਰਕੇ ਫਟ ਗਿਆ ਅਤੇ ਇੱਕ ਆ ਹੱਥੋਂ ਟੁੱਟ ਗਿਆ
पर मजा आ रहा है। देखियो कड़े के लगे हुए इधर गाइस हुण आपां फिर तो आ गुड्डा वधो लगे हवा दी दे सकदे हो इधरों फट भी गया वा पर स्टिल आपां इहनूं डारांगे चैक करो ਸਾਡੇ ਗੁੱਡੇ ਫਟੀ ਜਾ ਰਹੇ ਆ ਫਟੀ ਜਾ ਰਹੇ ਆ ਫਟੀ ਜਾ ਰਹੇ ਆ ਪਰ ਸ਼ੁਕਰ ਹੈ ਕਿ ਆਪਾਂ ਟੇਪ ਨਾਲ ਲੈ ਆਏ ਸੀ ਤਾਂ ਬਚਾਅ ਵਾ ਇਹਨਾਂ ਦਾ ਬਹੁਤ ਔਖਾ ਕੰਮ ਹੈ ਬਹੁਤ ਚਲੋ ਜੀ क्या मजा आ रहा है यार इतना फट गया यार की करिए हम इतने ती कहते काइड बलो लिया काइड बलो इतने गाय की जान ही नहीं गुटिया क्यों पतंग किन्ना दुख लगता अंदर सिट के इन्नी रीज ना मंगाईया इंडिया तो पर कोई गल नहीं यार हवा ज्यादा वा कोई चक्कर नहीं इन्नी हवा च की उड़ावा दसो डोर भी थोड़ी खराब है यार डोर भी कुछ खास नहीं हैगी चलो जी गया तुड़का तुड़का करके गुड्डी चढ़ती होंगी है इस वादे विच तां पतंगा सही उड़ रही वा ते काफी मजा आ रहा वा पतंग उड़ा गुड्डे तो साडे एवी रहे पर पतंग उड़ाने च बड़ा मजा आ रहा जी यार अच रखड़ी कौन सा बोले गाइस बड़ा धक्का हो रहा यार एक तो साड़ी डोर ठीक ठाक आ तो दूजा हवा इन्नी तेज आ देख लो पतंग फट गई है सारी तो डोर तीन चार बारी टुट गई हथों तो हवा ने बुरे हाल करते यार इंडिया च आप हवा में रोने ही कि हवा क्यों नहीं चलती हवा क्यों नहीं चलती हूँ इतने चलती है इतने हवा बहुत ज़्यादा तेज 30 किलोमीटर पर आवर की स्पीड चल रही है तो इंडिया जे 8-10 की भी होंगी ना हवा तो कहने कि बहुत वधिया हवा चल रही है चलो हम की कर सकते हैं हम चलिए यार बहुत हो गया देखो अभी सारी टंग फट गई है इधरों भी हाँ देखो
ਇਧਰ ਆਪਾਂ ਆਏ ਸੀ ਜੀ ਕਾਈਟ ਵਲੌਗ ਬਣਾਉਣ ਵਾਸਤੇ ਪਰ ਯਾਰ ਮਜ਼ਾ ਬਿਲਕੁਲ ਨਹੀਂ ਆ ਰਿਹਾ ਅੱਧੀਆਂ ਸਾਡੀਆਂ ਗੁੱਡੀਆਂ ਫਟ ਗਈਆਂ ਪਤੰਗ ਵੀ ਹੁਣ ਤੁਸੀਂ ਦੇਖਿਆ ਵਾ ਥੋੜ੍ਹੀ ਜਿਹੀ ਡਾਈ ਹੈ ਅਤੇ ਫਟ ਗਈ ਕਿਉਂਕਿ ਹਵਾ ਬਹੁਤ ਤੇਜ਼ ਆ ਸੋ ਆਹ ਦੇਖੋ ਇੱਕ ਆਹ ਗੁੱਡਾ ਡਾਇਆ ਸੀ ਆਪਾਂ ਕੀ ਹਾਲ ਹੋ ਗਿਆ ਵਾ ਅਤੇ ਕੋਈ ਗੱਲ ਨਹੀਂ ਆਪਾਂ ਫਿਰ ਕਿਸੇ ਦਿਨ ਆਵਾਂਗੇ ਹੁਣ ਆਪਾਂ ਚੱਲਦੇ ਹਾਂ ਜੀ ਆਹ ਦੇਖੋ ਰੱਖੀ ਰੱਖ ਲਈ ਜੀ ਡੋਰ ਵੀ ਯਾਰ ਸਾਡੀ ਨਾ ਥੋੜ੍ਹੀ ਨੋਰਮਲ ਜੀ ਆ ਕੋਈ ਖਾਸ ਨਹੀਂ ਆ ਕਾਈਟ ਵਲੌਗ ਵਾਲਾ ਕੰਮ ਤੇ ਓਕੇ ਓਕੇ ਰਿਹਾ ਤੇ ਹੁਣ ਅਸੀਂ ਚੱਲੇ ਹਾਂ ਜੀ ਕੌਫੀ ਪੀਣ ਵਾਸਤੇ ਕੌਫੀ ਲੈ ਕੇ ਫਿਰ ਚੱਲਦੇ ਹਾਂ ਬੀਚ ਤੇ ਕਿਉਂਕਿ ਅੱਜ ਮੌਸਮ ਜਿਹੜਾ ਬੀਚ ਵਾਲਾ ਵਾ ਵੈਦਰ ਇੰਨਾ ਜ਼ਿਆਦਾ ਸੋਹਣਾ ਹੋਇਆ ਤੁਸੀਂ ਪਿੱਛੇ ਦੇਖ ਲਿਆ ਹਵਾ ਕਾਫੀ ਵਧੀਆ ਚੱਲ ਰਹੀ ਆ ਸੋ ਇਹ ਪਰਫੈਕਟ ਬੀਚ ਵਾਲਾ ਵੈਦਰ ਆ ਹੁਣ ਆਪਾਂ ਕੌਫੀ ਚੱਕਦੇ ਹਾਂ ਹੁਣ ਆਏ ਜੀ ਆਪਾਂ ਕੌਫੀ ਪੀਣ ਵਾਸਤੇ ਕੌਫੀ ਨਾਲ ਆਪਾਂ ਖਾਵਾਂਗੇ ਬਨਾਨਾ ਬ੍ਰੈਡ ਅਤੇ ਹੁਣ ਚੱਲਦੇ ਆਪਾਂ ਬੀਚ 'ਤੇ ਵੈਰੀ ਨਾਈਸ ਬਾਈਕ ਮੈਨ ਲਵ ਦਿਸ ਬਾਈਕ ਆਸਟ੍ਰੇਲੀਆ ਦੇ ਜੀ ਬਾਈਕਰਸ ਬੜੇ ਤਗੜੇ ਤਗੜੇ ਨੇ ਡੁਕੈਟੀ ਅਤੇ ਹੁਣ ਬਸ ਆਪਾਂ ਆਹ ਬਨਾਨਾ ਬ੍ਰੈਡ ਖਾਂਦੇ ਹਾਂ ਕੌਫੀ ਪੀਂਦੇ ਹਾਂ ਚੀਅਰਸ ਵੀਰੇ ਚੱਕੋ ਚੀਅਰਸ ਅਤੇ ਫਿਰ ਚੱਲਦੇ ਆਪਾਂ ਬੀਚ 'ਤੇ ਸਾਡਾ ਲੱਕ ਬਹੁਤ ਵਧੀਆ ਯਾਰ ਪਾਰਕਿੰਗ ਦੇ ਚੱਕਰ ਦੇ ਵਿੱਚ ਜਿੱਥੇ ਜਾਈਏ ਪਾਰਕਿੰਗ ਮਿਲ ਹੀ ਜਾਂਦੀ ਆ ਬਸ ਇੱਕ ਰਾਊਂਡ ਮਾਰ ਕੇ ਆਉਣਾ ਪੈਂਦਾ ਸਹੀ ਗੱਲ ਫਾਈਨਲੀ ਮਿਲੀ ਆ ਮਿਲ ਜਾਂਦੀ ਆ ਉਹ ਵੀ ਉਹ ਚੱਲਾ ਬਾਈ ਆਪਣਾ ਇਹੀ ਸੋਚਿਆ ਸੀ ਕਿ ਕੌਫੀ ਆਪਾਂ ਬੀਚ 'ਤੇ ਜਾ ਕੇ ਪੀਵਾਂਗੇ ਪਰ ਕੌਫੀ ਦੇ ਯਾਰ ਮੁਕਾ ਤੀ ਓ ਮਾਈ ਗੋਡ ਬਾਈ ਉਹਨੂੰ ਧਿਆਨ ਹੀ ਦਿੱਤਾ ਉਹ ਦੇਖਿਓ ਯਾਰ ਗੋਲਡਨ ਕਰੂਜ਼ ਹੁਣ ਗਾਇਸ ਪਹੁੰਚ ਚੁੱਕੇ ਹਾਂ ਆਪਾਂ ਬੀਚ 'ਤੇ ਇੱਥੇ ਡਰੋਨ ਉਡਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਤੁਹਾਨੂੰ ਵਿਊ ਦਿਖਾਵਾਂਗੇ ਉਹ ਸਾਹਮਣੇ ਏਅਰਪੋਰਟ ਆ ਸ਼ਾਇਦ ਇੱਥੇ ਡਰੋਨ ਉੱਡੇ ਨਾ ਬਾਕੀ ਦੇਖਦੇ ਹਾਂ ਟਰਾਈ ਕਰਕੇ ਸ਼ੂ ਸਾਰੇ ਖਰਾਬ ਹੋਏ ਹਣਾ ਯਾਰ ਹਜੇ ਵੀ ਲਾਈ ਆ ਜਾਓ ਡਰੋਨ ਨੂੰ ਆਪਾਂ ਗੱਡੀ ਰੱਖਦੇ ਹਾਂ ਅਤੇ ਚੱਲਦੇ ਹਾਂ ਬੀਚ 'ਤੇ ਥੋੜ੍ਹਾ ਇੰਜੋਏ ਕਰਕੇ ਆਉਂਦੇ ਹਾਂ ਕਿੰਨਾ ਮਜ਼ਾ ਆ ਰਿਹਾ ਹੋਊਗਾ ਯਾਰ ਉਹਨੂੰ ਉੱਧਰ ਦੇਖਿਓ ਉਹ ਬਾਈ ਪੂਰੇ ਮਜ਼ੇ ਲੈ ਰਿਹਾ ਯਾਰ ਕਿਆ ਬਾਤ ਹੈ ਮੁੰਡੇ ਯਾਰ ਵਿਲੀ ਕਰਦੇ ਜਾ ਰਹੇ ਰੋਡ 'ਤੇ ਅਤੇ ਹੁਣ ਆਪਾਂ ਬੀਚ ਹੋਏ ਹਾਂ ਜੀ ਅਤੇ ਹੁਣ ਚੱਲੇ ਹਾਂ ਆਪਾਂ ਘਰ ਅਤੇ ਇਸ ਵਲੌਗ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ ਹੋਪ ਕਰਦੇ ਕਿ ਤੁਹਾਨੂੰ ਵਧੀਆ ਲੱਗਾ ਜੇ ਵਧੀਆ ਲੱਗਾ ਤਾਂ ਲਾਈਕ ਕਮੈਂਟ ਸ਼ੇਅਰ ਕਰਿਓ ਅਤੇ ਮਿਲੇ ਤੁਹਾਨੂੰ ਅਗਲੇ ਵਲੌਗ 'ਚ ਟਿਲ ਦੈਨ ਬਾਏ ਟੇਕ ਕੇਅਰ ਰੱਬ ਰੱਖ